ਭਰਿਆ ਮੇਰਾ ਭੜਾ ਨਹੀਂ ਹੋਣਾ। ਤੁਹਾਡਾ ਕੀ ਖਿਆਲ ਹੈ ਕਿ ਵਜੀਦੇ ਖਾਨ ਨੂੰ ਦਸਵੇਂ ਪਾਤਸ਼ਾਹ ਆਪ ਨਹੀਂ ਸੀ ਮਾਰ ਸਕਦੇ? ਪੰਡਤ ਸਿੰਘ ਨੂੰ ਭੇਜਿਆ, ਬੜੀਆਂ ਬੜੀਆਂ ਸ਼ਕਤੀਆਂ ਦੇ ਕੇ ਭੇਜਿਆ, ਮਾਰ ਸਕਦੇ ਸਨ, ਮਾਰ ਸਕਦੇ ਸਨ। ਗੁਰੂ ਗੋਬਿੰਦ ਸਿੰਘ ਨੇ ਜਫਰਨਾਮਾ ਦੇ ਵਿੱਚ ਬਾਦਸ਼ਾਹ ਰੰਗਜੈਬ ਨੂੰ ਕਲਮ ਦੀ ਮਾਰ ਮਾਰ ਕੇ ਲਾਹਣਤਾ ਪਾ ਕੇ ਕੁੱਤੇ ਦੀ ਮੌਤ ਮਾਰਿਆ। ਖਾਲਸਾ ਜੀ ਇੱਕ ਵਾਰੀ ਕਹਿ ਦਿਓ, ਮਹਾਰਾਜ ਲਿਖਦੇ ਵੀ ਨੇ ਜਫਰਨਾਮੇ 'ਚ, ਕਹਿੰਦੇ ਦਿਲ ਕਰਦਾ ਸੀ, ਚਿੱਤ ਚਾਹੁੰਦਾ ਸੀ ਅਤੇ ਉਹਨੂੰ ਜੰਗ ਦੇ ਮੈਦਾਨ 'ਚ ਵੇਖਦੇ, ਪਰ ਤੂੰ ਜੰਗ ਦੇ ਮੈਦਾਨ 'ਚ ਆਇਆ ਹੀ ਨਹੀਂ। ਬਾਦਸ਼ਾਹ ਰੰਗਜੇਬ, ਜੋ ਤੂੰ ਇੱਕ ਵਾਰੀ ਜੰਗ ਦੇ ਮੈਦਾਨ 'ਚ ਆ ਜਾਂਦਾ, ਜੇ ਤੂੰ ਜਿਉਂਦਾ ਮੁੜ ਕੇ ਦਿੱਲੀ ਤੁਰ ਜਾਂਦਾ। ਪਾਤਸ਼ਾਹ ਕਹਿਣ ਲੱਗੇ, ਉਹ ਮੇਰਾ ਨਾਮ ਹੀ ਫਿਰ ਗੋਬਿੰਦ ਸਿੰਘ ਨਹੀਂ ਸੀ ਹੈਗਾ, ਖਾਲਸਾ ਤੂੰ ਆਇਆ ਹੀ ਨਹੀਂ। ਮਹਾਰਾਜ ਨੂੰ ਪਤਾ ਸੀ ਜੇ ਵਜੀਦਾ ਖਾਂ ਸਾਡੇ ਹੱਥੋਂ ਮਰ ਗਿਆ, ਇਹ ਮਰ ਕੀ ਗਿਆ ਤਾਂ ਭਲਾ ਹੋ ਜਾਣਾ, ਇੱਕ ਵਾਰੀ ਕਹਿ ਦਿਓ ਬਸ, ਇੱਦਾਂ ਤਾਂ ਭਲਾ ਹੋ ਜਾਣਾ। ਜਿਹੜਾ ਅਵਤਾਰ ਦੇ ਹੱਥੋਂ ਮਰਦਾ ਗੁਰੂ ਕੀ ਸੰਗਤ, ਉਹ ਨਰਕਾਂ ਨੂੰ ਨਹੀਂ ਜਾਂਦਾ। ਇੱਧਰ ਕਹਿੰਦੇ ਪਾਤਸ਼ਾਹ ਕਹਿੰਦੇ ਨੂੰ ਗਿਆਨ ਆ ਤਾਂ ਅੱਖਾਂ ਕੱਢਦਾ, ਤਾਂ ਹੀ ਅੱਖਾਂ ਕੱਢਦਾ ਗੁਰੂ ਕੀ ਸੰਗਤ ਕਿ ਜੇ ਬਾਦਸ਼ਾਹ ਜਹਾਂਗੀਰ ਦੇ ਹੱਥੋਂ ਮਰਿਆ ਤਾਂ ਮੇਰਾ ਉਧਾਰ ਨਹੀਂ ਹੋਣਾ। ਇਹਨੇ ਆਖਿਆ, ਮਹਾਰਾਜ ਨੂੰ ਮੇਰੇ ਮਗਰੂ ਲਾਓ, ਮੈਨੂੰ ਤਾਂ ਡਰ ਲੱਗਦਾ ਪਿਆ, ਤੁਸੀਂ ਚਾਚੇ ਦੀਆਂ ਗੱਲਾਂ ਕਰਦੇ ਹੋ। ਇੱਥੇ ਤਾਂ ਹੁਣ ਚਾਚੇ ਭਤੀਜੇ ਵਾਲੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਵੀ, ਤਾਂ ਲੱਗਦਾ ਲੈ ਜਾਏਗਾ। ਪਾਤਸ਼ਾਹ ਘੋੜੇ ਤੋਂ ਥੱਲੇ ਉਤਰੇ ਨੇ, ਵੱਧਦਾ ਪੈਤੜਾ, ਸ਼ੇਰ ਨੇ ਨੀਵੀਂ ਸੁੱਟ ਲਈ ਹੈ। ਇੱਕ ਵਾਰੀ ਕਹਿ ਦਿਓ ਬਾਹਰ, ਜਦੋਂ ਸ਼ੇਰ ਨੇ ਨੀਵੀਂ ਸੱਟ ਲਈ, ਕਿਉਂ ਗਿਆਨ ਹੈ, ਕਹਿ ਦਿਓ ਬਹਿਰੂ ਗਿਆਨ ਹੈ, ਕਿਉਂ ਨੱਕ ਵੱਟੀ ਸੀ, ਕਿੰਤੂ ਪਰੰਤੂ ਕੀਤਾ ਸੀ, ਨੁਕਤਾ ਚੀਨੀ ਕੀਤੀ ਸੀ। ਮਹਾਰਾਜ ਸ਼ੇਰ ਨੂੰ ਕਹਿੰਦਾ ਇਸ ਗੱਲੋਂ ਡਰਦਾ ਕਿ ਕਿੰਤੂ ਪਰੰਤੂ ਕੀਤਾ ਸੀ, ਨੱਕ ਵੱਟੀ ਸੀ, ਜਨਮ ਸ਼ੇਰ ਦਾ ਮਿਲਿਆ, ਜੇ ਗੁਰੂ ਸਾਹਿਬ 'ਤੇ ਝਪਟਾ ਮਾਰਿਆ ਮਾਫ ਕਰਨਾ, ਨਾ ਜਾਣੇ ਕਿਸ ਨਿੱਖੇ ਤੇ ਜੂਨੀ 'ਚ ਜਾ ਪਊਂਗਾ। ਪਾਤਸ਼ਾਹ ਕਹਿੰਦੇ, ਓਏ ਸ਼ੇਰ ਹੋ ਕੇ ਜਾਤ ਨੂੰ ਕਲੰਕ ਕਿਉਂ ਲਾਨਾ, ਤਗੜਾ ਹੋ ਕੇ ਸ਼ੇਰਾਂ ਵਾਂਗੂ ਮਰ, ਆ ਤੇਰਾ ਉਧਾਰ ਕਰੀਏ। ਸ਼ੇਰ ਕਹਿੰਦੇ ਨੇ ਗਰਜਿਆ, ਫਿਰ ਗਰਜਿਆ, ਭਵਕ ਮਾਰੀ, ਚਪਟਾ ਲੱਗਾ ਮਾਰਨ। ਪਾਤਸ਼ਾਹ ਨੇ ਢਾਲ ਦੇ ਕੇ ਅੱਗੇ ਇਹਦੇ ਵਾਰ ਨੂੰ ਰੋਕ ਦੇ, ਇਹਦੀ ਛਾਤੀ ਦੇ ਉੱਤੇ ਤਲਵਾਰ ਦਾ ਵਾਰ ਕੀਤਾ। ਸ਼ੇਰ ਦੀ ਛਾਤੀ ਬੜੀ ਨਰਮ ਹੁੰਦੀ ਹੈ, ਜਦ ਤਲਵਾਰ ਦਾ ਵਾਰ ਕੀਤਾ, ਮਾਫ ਕਰਨਾ। ਕਹਿੰਦੇ ਨੇ ਕਾਸਮ ਬੇਗ ਦੀ ਰੂਹ ਸ਼ੇਰ ਜੂਨੀ 'ਚੋਂ ਨਿਕਲ ਕੇ ਅਤੇ ਬਾਣ 'ਚ ਬੈਠ ਕੇ ਸੱਚਖੰਡ ਜਾਂਦੀ ਵਿਖਾਤੀ। ਖਾਲਸਾ ਜੀ ਇੱਧਰ ਮੇਰੇ ਪਾਤਸ਼ਾਹ ਪੁੱਜੇ ਨੇ ਸੱਚਖੰਡ ਹਜ਼ੂਰ ਸਾਹਿਬ ਦੀ ਪਵਿੱਤਰ ਧਰਤੀ 'ਤੇ। ਆਖਿਆ ਬਹਾਦਰ ਸ਼ਾਹ, ਸਾਡਾ ਪਹਿਲੇ ਜਾਮੇ ਦਾ ਸਰਾਪਿਆ ਇੱਕ ਸਿੱਖ, ਮੂਲਾ ਖੱਤਰੀ ਸਹਿ ਦੀ ਜੂਨੀ 'ਚ ਪਿਆ ਦਾ ਆਧਾਰ ਕਰਨਾ। ਸਾਰੀ ਰਾਤ ਨੀਂਦ ਨਾ ਆਈ। ਦੂਜੇ ਦਿਨ ਪਾਤਸ਼ਾਹ ਆਪਣੇ ਸ਼ਸਤਰ ਧਾਰੀ ਸਿੰਘਾਂ ਨੂੰ ਨਾਲ ਲੈ ਕੇ ਨਿਕਲੇ ਨੇ। ਬਾਦਸ਼ਾਹ ਬਹਾਦਰ ਸ਼ਾਹ ਦੇ ਕੋਲ ਇੱਕ ਫੌਜੀ ਦਸਤਾ, ਕਹਿੰਦੇ ਨੇ ਗੋਦਾਵਰੀ ਦੇ ਕੰਢੇ ਉਸ ਸਮੇਂ ਬੜਾ ਜੰਗਲ ਹੁੰਦਾ ਸੀ। ਗੁਰਦੇਵ ਨੇ ਭਾਈ ਦਇਆ ਸਿੰਘ ਹੋਰਾਂ ਨੂੰ ਆਖਿਆ ਨੇ ਝਾੜੀਆਂ ਨੂੰ ਹਿਲਾਓ। ਜਦੋਂ ਝਾੜੀਆਂ ਨੂੰ ਹਿਲਾਇਆ ਨਾ, ਉਹ ਮੂਲਾ ਖੱਤਰੀ ਸਹਿ ਦੀ ਜੁਨੀ 'ਚ ਪਿਆ ਸੀ, ਇੱਕ ਝਾੜੀ 'ਚੋਂ ਨਿਕਲ ਕੇ ਤਾਂ ਦੂਜੀ ਝਾੜੀ 'ਚ ਲੁਕ ਕੇ ਬਹਿ ਗਿਆ। ਜਦੋਂ ਗੁਰੂ ਨਾਨਕ ਸਾਹਿਬ ਦੇ ਘਰ ਗਿਆ ਸਾ, ਉਦੋਂ ਵੀ ਉਹ ਬਰਾਂਡਿਆ ਬਰਾਮਦਾ ਵੀ ਬੋਲਦੇ ਨੇ, ਅਸੀਂ ਬਰਾਂਡਾ ਵੀ ਬੋਲ ਦਿੰਦੇ ਹਾਂ, ਬਰਾਮਦੇ ਵਗੈਰਾ 'ਚ ਢਾਰਾ ਵੀ ਕਹਿ ਦਿੰਦੇ, ਪੰਜਾਬੀ ਦਾ ਪਿਛਲਾ ਸ਼ਬਦ ਢਾਰਾ ਹੀ ਹੈ। ਗੁਰੂ ਕੇ ਸੰਗ ਦੇ ਬਰਾਂਡੇ ਦੇ ਵਿੱਚ, ਬਰਾਮਦੇ ਦੇ ਵਿੱਚ ਗੋਹਾਂ ਦਾ ਢੇਰ ਲੱਗਾ ਸੀ ਅਤੇ ਉਹਦੇ 'ਤੇ ਲੁਕ ਕੇ ਬਹਿ ਗਿਆ ਸੀ। ਉਹਨੇ ਜਦੋਂ ਇੱਕ ਝਾੜੀ 'ਚੋਂ ਨਿਕਲ ਕੇ ਦੂਜੀ ਝਾੜੀ 'ਚ ਵੜਿਆ ਅਤੇ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਹੋਏ ਮੂਲਿਆ ਤੈਨੂੰ 12 ਜਨਮ ਹੋ ਗਏ ਧੱਕੇ ਖਾਂਦੇ ਨੂੰ, ਭਾਈ ਅਜੇ ਤੇਰੀ ਲੁਕਣ ਦੀ ਆਦਤ ਨਹੀਂ ਗਈ, ਅੱਜ ਫਿਰ ਲੁਕ ਗਈ ਆ ਸਾਹਮਣੇ, ਤੇਰਾ ਉਧਾਰ ਕਰੀਏ। ਕਿਆਰ ਗੁਰੂ ਕੇ ਸੰਗਤ ਜਦੋਂ ਦੂਜੀ ਝਾੜੀ ਦੇ ਵਿੱਚੋਂ ਨਿਕਲਿਆ, ਪਾਤਸ਼ਾਹ ਨੇ ਰੱਖਿਆ ਕਮਾਣ ਅਤੇ ਤੀਰ। ਗੁਰੂ ਕੇ ਸੰਗਤ ਜਦੋਂ ਤੀਰ ਛੱਡਿਆ, ਇਹਦੇ ਗਲੇ 'ਚ ਵੱਜਦਾ ਜਾਂ ਪੇਟ 'ਚ ਵੱਜਦਾ, ਕਹਿੰਦੇ ਨੇ ਮੂੰਹ ਖੋਲਿਆ, ਇਹਦੇ ਮੂੰਹ ਦੇ ਵਿੱਚੋਂ ਮੂਲੇ ਖੱਤਰੀ ਦੀ ਰੂਹ ਨਿਕਲਦੀ। ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰ, ਨਾਨਕ ਦਾਸ ਤੇਰੀ ਸਰਨਾਈ ਸਦਾ ਸਦਾ ਬਲਿਹਾਰੇ। ਇਹਦਾ ਜਦੋਂ ਉਧਾਰ ਕੀਤਾ ਨਾ, ਇੱਕ ਹਵਾ ਦਾ ਬੁੱਲਾ, ਵੇਖੋ ਕਿੰਨੀ ਪਿਆਰੀ ਹਵਾ ਵਗ ਰਹੀ ਹੈ। ਇੱਕ ਵਾਰੀ ਕਹਿ ਦੇ ਬਾਹਰ, ਕੱਲ੍ਹ ਇੰਨੀ ਧੁੰਦ ਸੀ
फतेहगढ़ साहब के नेड़े समझ लो भी कुछ नज़र नहीं सी आ रहा। कई पुछते सन अज धुंद का मतलब की है, मैं क्या तुहानू नहीं पता भी धुंद का मतलब की है, धुंद का मतलब की है। धुंद कह रही है कि थोड़े समय बाद मैं उड़ जाना आनंदपुर में जाने वाले तुहाडे पापा ने भी नाल ही उड़ जाना नाल ही। सतगुर नानक प्रगटिया मिट्टी धुंद जग चानण होआ। मौसम किन्ना प्यारा है, वाह गुरु की संगत। सतगुरु गुरु गोबिंद सिंह महाराज जदों मूले खत्री का उधार किया सहदी जूनी च पिया, एक हवा का बुला गर्मी के दिन सन, वैसे भी उत्थे ज़्यादा मौसम गर्मी का ही रहिंदा, एक हवा का बुला गोदावरी के पानी तो उठिया तो सतगुरु पातशाह नूं छू के टच करके लंघ गया। भाई दया सिंह होर आख्या पातशाह एक हवा दे बुले दी वाह बड़ी ठंडी है प्यारी है। गुरदेव ने आख्या सी दया सिंह इस हवा दे बुले दी हवा आनंदपुर दियां पहाड़ियां ना मिलती जुलती है, इस हवा दे बुले दी हवा आनंदपुर दियां पहाड़ियां ना मिलती जुलती है। दया सिंह इत्थे सदा ही आनंदपुर तो ठंडी ठंडी हवा आउंदी रहेगी और ठंडी ठंडी हवा आया करेगी। सतगुरु पातशाह के चरणों से बैठे माई भाई बजुर्गो मतावो एक गल ना भुलना। मैनू कई ने कहा बाबा जी इकट्ठ नहीं होना, मैं क्या क्यों जद कहते 300 साल मनाया सी, मैं क्या उदू कोई सिख होर सन, उदू मुसलमान मनाया सी, उदू भी सिखा ने मनाया सी, एक बार कह दो बाहर अज भी सिखा ने मना। मेरे नाल इंग्लैंड तो कनेडा अमरीका तो आए कई संघ पुछते सन, इकट्ठ तो भेवे बड़ा हो गया सी, जाना दमदमा साहब नीश्वरी नगर कीर्तन पर उधर थोड़ा जा इलाका रह गया जिते असी इन्हें नहीं विचर सके। असी इन्हों आख्या प्रेमियों नगर कीर्तन पटियाला लंघन की देरी है, पटियाले तो लैके ना हिमाचल नाड़ा नालागढ़ आनंदपुर साहब का इलाका, इस इलाके जो बड़ा प्रचार होया सच मुची संगत सवेर तो उड़ीकी जाते सुन गई, तुसी उड़ीकी नहीं सी जाते, इंतजार दियां घड़ियां तुहाडे यार दे लेखे च पईयां ने, मेरे कहन तो भाव कि गुरु ग्रंथ साहब दे लेखे च पईयां, उह समां तुहाडा सफला। मैं तुहानूं कुछ कहना चाहुंदा, बेनती करना चाहुंदा, आई हैव नो नीड ऑफ एनी मनी, आई हैव नो नीड ऑफ एनी वैल्थ, मैनूं तुहाडे तो कोई पैसा नहीं चाहिदा, कोई धन नहीं चाहिदा, नाले साडा इन्ने नाल चलदा भी नहीं। एक बारी कह दिओ वाहिगुरू, एक बारी कह दिओ वाहिगुरू, क्यों नहीं चलदा साडा अपना तो है ही नहीं जिहड़ा चल जाए। ये गुरु नानक का घर है, इस घर के चौकीदार हाँ, पर एक गल ना भुलना, तुहाथों पैसा नहीं मंगिया, गड्डिया का तेल नहीं मंगिया, पेट्रोल नहीं मंगिया, कदे भी तुहाडे कोलों कोई किराया नहीं मंगिया, पर गुरु ग्रंथ साहिब के चरणों च बैठा कह रहे हैं इस भेवे वाले ने जदों भी मंगिया तुहाडा भला मंगिया, खालसा जी तुहाडा भला मंगिया। तुसी वसदे रहो, तुसी हसदे रहो, तुसी सिखी दे राह ते चलदे रहो, मेरी सारी जिंदगी तुहाडे चरणों के जोड़े झाड़दियां निकल जावे। साध संगत जी मैनू कई कहिंदे बाबा जी इन्ने लंगर लाउण दी की लोड़ है, जे कितें बैठे ने तो सुन लैण, असी लंगर कोई संगत दे मूँह च थोड़ा पाउंदे हां, असी लंगर तो गुरु नानक दे मूँह च पाउंदे हां। खालसा जी सतगुरु गुरु अमरदास महाराज दे मेरे पातशाह गुरु गोबिंद सिंह महाराज ने इस धरती ते आख्या सी दया सिंह मेरी गोलक गरीब दा मूँह है, मेरी गोलक गरीब दा मूँह है। पातशाह गुरु अमरदास महाराज दे लंगरां च 36 किस्म दे पदार्थ चलते ने, कई दिन हो गया गुरदेव ने